ਈਅਰ 1991 ਦੀ ਫਾਲ ਆਫ ਸੋਵੀਅਤ ਯੂਨੀਅਨ। ਅਕਸਰ ਜੇ ਆਪਾਂ ਪਿਛਲੇ 100 ਸਾਲਾਂ ਦੀਆਂ ਸੁਪਰ ਪਾਵਰਸ ਬਾਰੇ ਸੋਚੀਏ ਤੇ ਆਪਣੀ ਅੱਖਾਂ ਅੱਗੇ USA, UK, ਇੰਪੀਰੀਅਲ ਜਾਪਾਨ, ਚਾਈਨਾ, ਫਰਾਂਸ, ਨਾਜ਼ੀ ਜਰਮਨੀ ਵਰਗੇ ਦੇਸ਼ ਆਉਂਦੇ ਨੇ। ਪਰ ਅਕਸਰ ਆਪਾਂ ਸੋਵੀਅਤ ਯੂਨੀਅਨ ਜਾਂ USSR ਬਾਰੇ ਬਹੁਤ ਘੱਟ ਗੱਲ ਕਰਦੇ ਹਾਂ। ਰੀਜ਼ਨ ਬੀਇੰਗ ਓਬਵੀਅਸ ਕਿ 30 ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ ਉਸ ਨੂੰ ਖਤਮ ਹੋਇਆ ਨੂੰ। ਸੋਵੀਅਤ ਯੂਨੀਅਨ 1922 ਵਿੱਚ ਜਿਹੜਾ ਉਹ ਕ੍ਰੀਏਟ ਹੁੰਦਾ ਬਣਦਾ ਬੋਲਸ਼ਵਿਕ ਕ੍ਰਾਂਤੀ, ਬੋਲਸ਼ਵਿਕ ਰੈਵੋਲਿਊਸ਼ਨ ਹੁੰਦਾ ਜਿਹਨੂੰ ਰਸ਼ੀਅਨ ਸਿਵਲ ਵੋਰ ਵੀ ਕਿਹਾ ਜਾਂਦਾ ਹੈ। ਇਹ ਰੈਵੋਲਿਊਸ਼ਨ ਲੈਨਿਨ ਦੀ ਅਗਵਾਈ ਹੇਠ ਹੁੰਦਾ। 1930s 1940s ਤੱਕ ਆਉਂਦਿਆਂ ਬਹੁਤ ਤੇਜ਼ੀ ਨਾਲ ਇੱਥੇ ਇੰਡਸਟਰੀਲਾਈਜੇਸ਼ਨ ਹੁੰਦੀ ਹੈ, ਰੈਪਿਡ ਇੰਡਸਟਰੀਲਾਈਜੇਸ਼ਨ ਇਹ ਵੇਖਦਾ। ਵਰਲਡ ਵਾਰ 2 ਵਿੱਚ ਇਨਵੋਲਵ ਹੁੰਦਾ ਅਤੇ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਸੁਪਰ ਪਾਵਰ ਬਣ ਕੇ ਇਹ ਨਿਕਲਦਾ। ਕੁਝ ਸਾਲਾਂ ਬਾਅਦ USA ਨਾਲ ਜਿਹੜਾ ਇਹ ਵੋਰ 'ਤੇ ਚੱਲ ਜਾਂਦਾ। USA ਇੱਕ ਸਾਈਡ ਹੁੰਦਾ ਅਤੇ ਸੋਵੀਅਤ ਯੂਨੀਅਨ ਦੂਜੀ ਸਾਈਡ। ਇਸ ਨੂੰ ਕੋਲਡ ਵੋਰ ਆਪਾਂ ਜਿਹੜਾ ਅਕਸਰ ਇਹ ਸੁਣਦੇ ਹਾਂ ਜਾਂ ਪੜ੍ਹਦੇ ਹਾਂ। 1980s ਤੱਕ ਆਉਂਦਿਆਂ ਇਹਦਾ ਕਿਤੇ ਨਾ ਕਿਤੇ ਡਿਕਲਾਈਨ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੁੰਦਾ। ਹੁਣ ਇੱਥੇ ਇੰਟਰਸਟਿੰਗ ਜਿਹੜਾ ਪੁਆਇੰਟ ਉਹ ਇਹ ਆ ਕਿ ਜਦੋਂ ਇਹ ਡਿਕਲਾਈਨ ਵੱਲ ਜਾ ਰਿਹਾ ਹੁੰਦਾ, ਜਿਹੜੇ ਇਹਦੇ ਲਾਸਟ ਵਾਲੇ ਕੋਈ 5 ਸਾਲ 8 ਸਾਲ 10 ਸਾਲ ਨੇ, ਉਦੋਂ ਪਾਵਰ ਹਾਇਰਾਰਕੀ ਦੇ ਬੋਥ ਐਂਡਸ ਮਤਲਬ ਪੋਲੀਟੀਕਲ ਲੀਡਰ ਜਿਹੜੇ ਪਾਰਟੀ ਦੇ ਬੰਦੇ ਸੀਗੇ ਅਤੇ ਜਿਹੜੇ ਵਰਕਿੰਗ ਕਲਾਸ ਵਾਲਾ ਆਮ ਬੰਦਾ ਸੀਗਾ, ਹਰ ਇੱਕ ਨੂੰ ਇਸ ਗੱਲ ਦਾ ਇਲਮ ਸੀਗਾ ਕਿ ਸਿਸਟਮ ਜਿਹੜਾ ਉਹ ਕਰਪਟ ਹੁੰਦਾ ਜਾ ਰਿਹਾ, ਪਾਵਰ ਜਿਹੜੀ ਉਹ ਕੰਸਨਟਰੇਟਡ ਹੁੰਦੀ ਜਾ ਰਹੀ ਹੈ ਅਤੇ ਇਹ ਸਿਸਟਮ ਬਹੁਤ ਲੰਬੇ ਸਮੇਂ ਤੱਕ ਨਹੀਂ ਚੱਲ ਸਕੇਗਾ। ਇਹਦਾ ਜਿਹੜਾ ਐਂਡ ਹੈ ਉਹ ਨੇੜੇ ਆ। ਹੁਣ ਇਹ ਸਭ ਦੇ ਬਾਵਜੂਦ ਵੀ ਕੋਈ ਵੀ ਮੇਜਰ ਸਟੈਪ ਨਹੀਂ ਲਿਆ ਜਾਂਦਾ, ਮਤਲਬ ਕੋਈ ਆਲਟਰਨੇਟ ਆਪਸ਼ਨ ਨਹੀਂ ਪੇਸ਼ ਕੀਤਾ ਜਾਂਦਾ ਜਾਂ ਉਸ ਸਿਸਟਮ ਨੂੰ ਚੇਂਜ ਕਰਨ ਦਾ, ਇੰਪਰੂਵ ਕਰਨ ਦਾ ਐਵੇਂ ਦੇ ਕੋਈ ਵੀ ਮੇਜਰ ਸਟੈਪਸ ਨਹੀਂ ਲਏ ਜਾਂਦੇ। ਹੁਣ ਇਸ ਹੋਲ ਸਿਨੈਰੀਓ ਨੂੰ ਅਲੈਕਸਾ ਯੂਰਚਕ, ਉਹਨਾਂ ਦੀ ਥੋੜ੍ਹੀ ਮੈਂ ਇੰਟਰੋਡਕਸ਼ਨ ਦੇ ਦਾਂ। ਅਲੈਕਸਾ ਯੂਰਚਕ ਯੂਨੀਵਰਸਿਟੀ ਆਫ ਕੈਲੀਫੋਰਨੀਆ ਵਿੱਚ ਇੱਕ ਪ੍ਰੋਫੈਸਰ ਨੇ, ਐਂਥਰੋਪੋਲੋਜਿਸਟ ਵੀ ਨੇ ਅਤੇ ਬੈਕਗਰਾਊਂਡ ਤੋਂ ਰਸ਼ੀਅਨ ਅਮੈਰੀਕਨ ਨੇ। ਸੋ ਉਹ ਇਸ ਸਾਰੇ ਸਿਨੈਰੀਓ ਨੂੰ ਹਾਈਪਰ ਨੋਰਮਲਾਈਜੇਸ਼ਨ ਦਾ ਨਾਮ ਦਿੰਦੇ ਨੇ। ਮਤਲਬ ਇੱਕ ਪਾਸੇ ਤੁਹਾਡੀ ਜਿਹੜੀ ਸੁਸਾਇਟੀ ਹੈ ਉਹ ਕ੍ਰੰਬਲ ਹੋ ਰਹੀ ਹੈ, ਸਿਸਟਮ ਖਤਮ ਹੋ ਰਿਹਾ, ਦੂਜੇ ਪਾਸੇ ਤੁਸੀਂ ਆਪਣੀ ਨੋਰਮਲ ਲਾਈਫ ਜਿਹੜੀ ਉਹ ਜੀ ਰਹੇ ਹੋ। ਕੋਈ ਵੀ ਮੇਜਰ ਸਟੈਪ ਰਿਵੋਲਟ ਜਾਂ ਪ੍ਰੋਟੈਸਟ ਨਹੀਂ ਕੀਤੇ ਜਾ ਰਹੇ ਜਾਂ ਹੋ ਵੀ ਰਹੇ ਨੇ ਤੇ ਬਹੁਤ ਘੱਟ। ਸੋ ਉਹ ਮੇਨ ਰੀਜ਼ਨ ਆਪਣੀ ਬੁੱਕ ਵਿੱਚ ਲਿਖਦੇ ਨੇ ਹਾਈਪਰ ਨੋਰਮਲਾਈਜੇਸ਼ਨ ਦਾ ਕਿ ਜਦੋਂ ਰਿਜਿਡ ਆਈਡੀਓਲੋਜੀਕਲ ਲੈਂਗੁਏਜ, ਕਠੋਰ ਆਈਡੀਓਲੋਜੀਕਲ ਲੈਂਗੁਏਜ ਵਰਤੀ ਜਾਂਦੀ ਹੈ ਓਵਰ ਪ੍ਰੋਲੋਂਗਡ ਪੀਰੀਅਡ ਆਫ ਟਾਈਮ, ਕਈ ਸਾਲਾਂ ਤੱਕ। ਸੋਵੀਅਤ ਯੂਨੀਅਨ ਵਿੱਚ ਉਹ ਸੀਗੀ ਜਦੋਂ ਪਾਰਟੀ ਦੇ ਸਲੋਗਨਸ ਵਾਰ-ਵਾਰ ਰਿਪੀਟ ਕੀਤੇ ਗਏ, ਇੱਕ ਹੀ ਤਰ੍ਹਾਂ ਦੀ ਆਈਡੀਓਲੋਜੀ ਬਹੁਤ ਜ਼ਿਆਦਾ ਪੁਸ਼ ਕੀਤੀ ਗਈ। ਉਹਦੇ ਨਾਲ ਹੋਇਆ ਕਿ ਜਿਹੜੇ ਆਮ ਇਨਸਾਨ ਦੇ ਆਲਟਰਨੇਟ ਆਪਸ਼ਨਸ ਹੁੰਦੇ ਨੇ ਜਾਂ ਈਵਨ ਰੈਸ਼ਨਲ ਥਿੰਕਿੰਗ ਹੁੰਦੀ ਹੈ ਇਹ ਸੋਚਣ ਦੀ ਕਿ ਇਸ ਸਿਸਟਮ ਦੀ ਥਾਂ 'ਤੇ ਹੋਰ ਕਿਵੇਂ ਦਾ ਸਿਸਟਮ ਆ ਸਕਦਾ, ਇਸ ਸਿਸਟਮ ਵਿੱਚ ਹੋਰ ਕੀ ਇੰਪਰੂਵ ਹੋ ਸਕਦਾ ਹੈ। ਸੋ ਇਹ ਜਿਹੜੀ ਲੌਜਿਕ, ਰੀਜ਼ਨ, ਕ੍ਰਿਟਿਸਿਜ਼ਮ ਹੁੰਦਾ ਹੈ, ਜਿਹੜੀ ਇਹ ਰੈਸ਼ਨਲ ਥਿੰਕਿੰਗ ਹੁੰਦੀ ਹੈ, ਇਹ ਸਾਰੀ ਬਹੁਤ ਘੱਟ ਚੁੱਕੀ ਸੀਗੀ ਸੋਵੀਅਤ ਯੂਨੀਅਨ ਦੇ ਲੋਕਾਂ 'ਚੋਂ, ਐਵੇਂ ਲਿਖਦੇ ਨੇ। ਹੁਣ ਇਹ ਇੱਕ ਜਿਹੜਾ ਨਜ਼ਰੀਆ ਸੀਗਾ ਉਹ ਸੀਗਾ ਅਲੈਕਸਾ ਯੂਰਚਕ ਦੀ ਅੱਖ ਤੋਂ, ਉਹਨਾਂ ਦੇ ਨਜ਼ਰੀਏ ਤੋਂ ਆਪਾਂ ਇਸ ਚੀਜ਼ ਨੂੰ ਸਮਝਣਾ ਚਾਹਿਆ, ਸਮਝਣ ਦੀ ਕੋਸ਼ਿਸ਼ ਕੀਤੀ। ਹੁਣ ਦੂਜੇ ਪਾਸੇ ਆਪਾਂ ਜੇ ਸਾਇੰਸ ਜਾਂ ਵਿਗਿਆਨ ਨਾਲ ਇਸ ਨੂੰ ਸਮਝਣਾ ਚਾਹੀਏ ਉਹਦੇ ਲਈ ਆਪਾਂ ਨੂੰ ਹਿਊਮਨ ਦੀ ਬਾਇਓਲੋਜੀਕਲ ਹਿਸਟਰੀ ਵੱਲ ਜਾਣਾ ਪਏਗਾ। ਸਭ ਤੋਂ ਪਹਿਲੀ ਗੱਲ ਨੋਟ ਕਰਨ ਵਾਲੀ ਇਹ ਆ ਕਿ ਪਿਛਲੇ 50,000 ਸਾਲਾਂ ਵਿੱਚ ਆਪਾਂ ਜਿਹੜੇ ਹੋਮੋਸੇਪੀਅਨਸ ਆ, ਹਿਊਮਨਸ ਆ, ਇਹ ਫਿਜ਼ੀਕਲੀ ਅਤੇ ਮੈਂਟਲੀ ਬਹੁਤ ਘੱਟ ਚੇਂਜ ਹੋਏ ਨੇ। ਫੋਰ ਐਗਜ਼ਾਮਪਲ ਆਪਣਾ ਜਿਹੜਾ ਬ੍ਰੇਨ ਸਾਈਜ਼ ਹੈ ਬਹੁਤ ਘੱਟ ਚੇਂਜ ਹੋਇਆ। ਸੋ ਉਹਦੇ ਨਾਲ ਹੋਇਆ ਕੀ ਹੈ ਕਿ ਆਲ ਓਵਰ ਦੀਜ਼ ਈਅਰਸ, ਜਿਹੜੇ ਹਜ਼ਾਰਾਂ ਲੱਖਾਂ ਸਾਲ ਨੇ, ਇਹਦੇ ਵਿੱਚ ਕਈ ਐਵੇਂ ਦੇ ਪੈਟਰਨਸ, ਕਈ ਐਵੇਂ ਦੇ ਬਿਹੇਵੀਅਰਸ ਬਣ ਚੁੱਕੇ ਨੇ ਜਿਹੜੇ ਆਪਾਂ ਆਟੋਮੇਸ਼ਨ 'ਤੇ ਉਹਨਾਂ ਨੂੰ ਆਪਣੀ ਜਿਹੜੀ ਉਹ ਸਰਫੇਸ 'ਤੇ ਆਉਂਦੇ ਨੇ। ਮਤਲਬ ਐਵੇਂ ਦੀਆਂ ਕਈ ਚੀਜ਼ਾਂ ਆਪਾਂ ਕਰਦੇ ਹਾਂ ਜਿਹੜੀਆਂ ਆਟੋਮੇਟਿਡ ਨੇ। ਕਈ ਸਾਲਾਂ ਤੱਕ ਜਿਹੜਾ ਐਵੋਲਿਊਸ਼ਨ ਹੋਇਆ ਆਪਣਾ, ਜਾਂ ਆਪਣੇ ਜੀਨਸ ਵਿੱਚ, ਆਪਣੇ DNA ਵਿੱਚ ਉਹ ਚੀਜ਼ਾਂ ਇੰਬੈਡ ਪਾਈਆਂ ਗਈਆਂ। ਸਭ ਤੋਂ ਮੇਨ ਚੀਜ਼ ਇੰਸਟਿੰਕਟ ਨੂੰ ਸਮਝਣਾ। ਸਿੰਪਲ ਭਾਸ਼ਾ ਵਿੱਚ ਇੰਸਟਿੰਕਟ ਹੁੰਦਾ ਆਪਣੇ ਬ੍ਰੇਨ ਦਾ ਕੋਈ ਡਿਸੀਜ਼ਨ ਜਾਂ ਆਪਾਂ ਜਦੋਂ ਕੋਈ ਐਕਸ਼ਨ ਲੈਂਦੇ ਹਾਂ ਬਿਨਾਂ ਕੋਈ ਸੋਚੇ ਸਮਝੇ। ਤੁਸੀਂ ਅਕਸਰ ਇਹ ਨੋਟ ਕਰਿਓ ਤੁਹਾਡੀ ਰੋਜ਼ਮर्रा ਦੀ ਲਾਈਫ ਵਿੱਚ, ਡੇਲੀ ਰੂਟੀਨ ਵਿੱਚ ਐਵੇਂ ਦੀਆਂ ਕਈ ਚੀਜ਼ਾਂ ਆਪਾਂ ਆਟੋਮੇਸ਼ਨ 'ਤੇ ਜਿਹੜੀਆਂ ਉਹ ਕਰਦੇ ਰਹਿੰਦੇ ਹਾਂ। ਸੋ ਉਹ ਇੱਕ ਤਰ੍ਹਾਂ ਦਾ ਪੈਟਰਨ, ਇੱਕ ਤਰ੍ਹਾਂ ਦਾ ਬਿਹੇਵੀਅਰ ਬਣ ਜਾਂਦਾ ਇੱਕ ਪਰਟੀਕੂਲਰ ਸਪੀਸ਼ੀਜ਼ ਦਾ। ਐਂਡ ਹਿਸਟਰੀ, ਜਿਹੜੀ ਹਿਊਮਨ ਦੀ ਹਿਸਟਰੀ ਹੈ ਸਾਇੰਟੀਫਿਕ ਵੇਚ ਜੇ ਆਪਾਂ ਸਮਝੀਏ ਤਾਂ ਸਭ ਤੋਂ ਜ਼ਿਆਦਾ ਤਵੱਜੋ ਆਪਣੇ ਬ੍ਰੇਨ ਨੇ ਪਿਛਲੇ ਹਜ਼ਾਰਾਂ ਸਾਲਾਂ ਵਿੱਚ ਜਿਹੜੀ ਦਿੱਤੀ ਹੈ ਉਹ ਦਿੱਤੀ ਹੈ ਸਰਵਾਈਵਲ ਇੰਸਟਿੰਕਟ ਨੂੰ, ਮਤਲਬ ਖੁਦ ਦੀ ਜਾਨ ਬਚਾਉਣ ਨੂੰ। ਕਿਉਂਕਿ ਇਸ ਇਨਸਾਨ ਨੇ, ਹਿਊਮਨਸ ਨੇ
ਸਟੋਨ ਏਜ ਵੀ ਵੇਖੀ, ਆਈਸ ਏਜ ਵੀ ਵੇਖੀ, ਜੰਗਲਾਂ ਵਿੱਚ ਵੀ ਰਿਹਾ, ਡੈਜ਼ਰਟਸ ਵਿੱਚ ਵੀ ਰਿਹਾ। ਸੋ ਖੁਦ ਦੀ ਜਾਨ ਬਚਾਉਣ ਦਾ ਸਭ ਤੋਂ ਜ਼ਿਆਦਾ ਜਿਹੜਾ ਖੁਦ ਦੀ ਜਾਨ ਬਚਾਉਣ ਨੂੰ ਸਭ ਤੋਂ ਜ਼ਿਆਦਾ ਆਪਣਾ ਬ੍ਰੇਨ ਜਿਹੜਾ ਇਹ ਤਵੱਜੋ ਦਿੰਦਾ। ਕਿਸੇ ਵੀ ਤਰ੍ਹਾਂ ਦਾ ਰੈਸ਼ਨਲ ਥੋਟ ਜਿਹੜਾ ਉਹ ਨਹੀਂ ਹੁੰਦਾ, ਲੌਜਿਕ ਰੀਜ਼ਨਿੰਗ ਉਹਦੇ ਵਿੱਚ ਨਹੀਂ ਹੁੰਦਾ, ਸਹੀ ਜਾਂ ਗਲਤ ਦੀ ਪਛਾਣ, ਉਦੋਂ ਜਿਹੜਾ ਇਹ ਸਾਰਾ ਕੁਝ ਸ਼ਟ ਡਾਊਨ ਹੋ ਜਾਂਦਾ, ਸਿਰਫ ਸਰਵਾਈਵਲ ਉੱਤੇ ਪ੍ਰਾਇਰਟੀ ਵਿੱਚ ਰੱਖਿਆ ਜਾਂਦਾ। ਹੋਰ ਡੀਪਲੀ ਜੇ ਜਾਈਏ, ਆਪਣੇ ਬ੍ਰੇਨ ਦਾ ਇੱਕ ਪਾਰਟ ਹੈ ਐਮਿਗਡਲਾ, ਜਿਹਨੂੰ ਫੀਅਰ ਸੈਂਟਰ ਕਿਹਾ ਜਾਂਦਾ। ਸੋ ਜਦੋਂ ਆਪਣੀਆਂ ਪੰਜੇ ਸੈਂਸਿਸ ਜਿੱਥੋਂ ਆਪਾਂ ਡਾਟਾ ਕਲੈਕਟ ਕਰਦੇ ਹਾਂ, ਆਈਜ਼, ਈਅਰ, ਨੋਜ਼, ਟੰਗ ਅਤੇ ਸਕਿਨ, ਜਦੋਂ ਇਹ ਸੈਂਸ ਕਰਦੀਆਂ ਅਤੇ ਦਿਮਾਗ ਨੂੰ ਇਹ ਸਿਗਨਲ ਭੇਜਦੀਆਂ ਕਿ ਦੇयर इज़ ਸਮਥਿੰਗ ਡੇਂਜਰਸ ਹੈਪਨਿੰਗ ਅਰਾਊਂਡ ਯੂ, ਜਾਂ ਤੁਹਾਡੇ ਸਰਾਊਂਡਿੰਗ ਵਿੱਚ ਜਿਹੜੀ ਕੋਈ ਵੀ ਚੀਜ਼ ਹੈ ਤੇਰੀ ਜਾਨ ਲਈ ਖਤਰਾ ਹੈ, ਆਪਣਾ ਬ੍ਰੇਨ ਜਿਹੜਾ ਉਹ ਇੱਕ ਫਰੀਜ਼ ਮੂਵਮੈਂਟ ਕਰ ਦਿੰਦਾ ਆਪਣੀ ਬੋਡੀ ਦੀ। ਸੋ ਅਗੇਨ ਉਹ ਸੇਮ ਚੀਜ਼ ਹੁੰਦੀ ਹੈ, ਰੈਸ਼ਨਲ ਥਿੰਕਿੰਗ ਬੰਦ ਹੋ ਜਾਂਦੀ ਹੈ, ਸਹੀ ਗਲਤ ਮੋਰੈਲਿਟੀ ਵਗੈਰਾ ਸਭ ਬੰਦ ਹੋ ਜਾਂਦੀ ਹੈ, ਲੌਜਿਕ, ਰੀਜ਼ਨਿੰਗ, ਕ੍ਰਿਟਿਸਿਜ਼ਮ, ਜਿੰਨੇ ਵੀ ਸੋਚਣ ਦੇ ਅਲੱਗ-ਅਲੱਗ ਤਰੀਕੇ ਨੇ ਸ਼ਟ ਡਾਊਨ ਹੋ ਜਾਂਦੇ ਆ ਐਂਡ ਪ੍ਰਾਇਰਟੀ ਬਣ ਜਾਂਦੀ ਹੈ ਸਰਵਾਈਵਲ ਦੀ। ਸੋ ਜਦੋਂ ਤੁਸੀਂ ਇਸ ਮੈਕੈਨਿਜ਼ਮ ਨੂੰ ਅੱਜ ਵੀ ਭਾਵੇਂ ਆਪਣੀਆਂ ਸੁਸਾਇਟੀਜ਼ ਅੱਜ ਮੋਰ ਸੇਫ ਨੇ ਪਹਿਲਾਂ ਦੇ ਕੰਪੈਰੀਜ਼ਨ ਵਿੱਚ, ਪਰ ਫਿਰ ਵੀ ਜਦੋਂ ਤੁਸੀਂ ਇਹਨੂੰ ਅਪਲਾਈ ਕਰਦੇ ਹੋ ਤੇ ਤੁਸੀਂ ਸਿਮਿਲਰ ਕਾਈਂਡ ਆਫ ਬਿਹੇਵੀਅਰ ਹਿਊਮਨਸ ਦਾ ਵੇਖਦੇ ਹੋ। ਰੀਜ਼ਨ ਬੀਇੰਗ DNA ਵਿੱਚ ਉਹ ਚੀਜ਼ ਇੰਬੈਡ ਹੈ। ਸੋ ਅੱਜ ਜੇ ਆਪਾਂ ਸੋਸ਼ਲ ਨੋਟ 'ਤੇ ਗੱਲ ਕਰੀਏ, ਫੋਰ ਐਗਜ਼ਾਮਪਲ ਇੱਕ ਫੈਮਿਲੀ ਐਵੇਂ ਦੇ ਦੇਸ਼ ਵਿੱਚ ਜਿਹੜਾ ਵੋਰ 'ਤੇ ਆ ਪਿਛਲੇ ਕਈ ਸਾਲਾਂ ਤੋਂ, ਜਾਂ ਜਿੱਥੇ ਵੋਰ ਲੱਗੀ ਹੈ, ਚੱਲ ਰਹੀ ਹੈ ਦੂਜੇ ਮੁਲਕ ਨਾਲ, ਉਸ ਕੰਟਰੀ ਵਿੱਚ ਜਿੱਥੇ ਇਨਫਲੇਸ਼ਨ ਨੇ, ਜਿੱਥੇ ਅਨਇੰਪਲੋਇਮੈਂਟ ਹੈ, ਜਿੱਥੇ ਲੋਕਾਂ ਨੂੰ ਪਤਾ ਹੈ ਕਿ ਸਿਸਟਮ ਕਰਪਟ ਹੈ, ਇਹਨੂੰ ਚੇਂਜ ਕਰਨਾ ਪਏਗਾ ਜਾਂ ਇਹਦੇ ਵਿੱਚ ਇੰਪਰੂਵਮੈਂਟਸ ਲਿਆਉਣੀਆਂ ਪੈਣਗੀਆਂ, ਜਦੋਂ ਵੋਰ ਸ਼ੁਰੂ ਹੁੰਦਾ ਉਦੋਂ ਕੋਈ ਵੀ ਫੈਮਿਲੀ ਜਿਹੜੀ ਸਿਰਫ ਪੇ ਚੈੱਕ ਟੂ ਪੇ ਚੈੱਕ ਚੱਲ ਰਹੀ ਹੈ, ਉਹ ਕਦੀ ਵੀ ਇਹ ਰਿਸਕ ਨਹੀਂ ਲਏਗੀ ਕਿ ਉਹ ਸਿਸਟਮ ਦੇ ਖਿਲਾਫ ਜਾਏ। ਰੀਜ਼ਨ ਬੀਇੰਗ ਕਿ ਓਬਵੀਅਸਲੀ ਤੁਹਾਡੀ ਜੋਬ ਲੋਸ ਹੋ ਸਕਦੀ ਹੈ, ਤੁਸੀਂ ਆਪਦਾ ਘਰ, ਆਪਦਾ ਪਰਿਵਾਰ ਖੋ ਸਕਦੇ ਹੋ। ਸੋ ਜਿਹੜਾ ਸਰਵਾਈਵਲ ਇਨਸਟਿੰਕਟ ਹੈ ਹਜ਼ਾਰਾਂ ਲੱਖਾਂ ਸਾਲਾਂ ਦਾ, ਉਹ ਫਿਰ ਐਕਟਿਵ ਹੋ ਜਾਂਦਾ। ਐਂਡ ਦੈਨ ਜਦੋਂ ਤੁਸੀਂ ਕਈ ਸਾਲਾਂ ਤੱਕ ਐਵੇਂ ਦੀਆਂ ਸਿਚੁਏਸ਼ਨਸ ਬਣਾ ਕੇ ਰੱਖਦੇ ਹੋ ਤੇ ਆਮ ਇਨਸਾਨ ਜਿਹੜਾ ਉਹ ਇਹਨਾਂ ਚੀਜ਼ਾਂ ਨੂੰ ਅਸੈਪਟ ਕਰ ਲੈਂਦਾ ਕਿ ਸਾਡੇ ਜਿਹੜੇ ਐਫਰਟਸ ਨੇ ਕਿਤੇ ਨਾ ਕਿਤੇ ਉਹ ਵੇਸਟ ਨੇ, ਨਥਿੰਗ ਵਿਲ ਬੀ ਚੇਂਜਡ। ਐਂਡ ਦੈਨ ਐਟ ਦ ਐਂਡ ਜਿਹੜੀ ਇਹ ਅਥੋਰੀਟੇਰੀਅਨ ਰਜੀਮਸ ਨੇ, ਫਾਸਿਸਟ ਸਟੇਟਸ ਨੇ, ਡਿਕਟੇਟਰਸ ਨੇ, ਇਹ ਆਪਣਾ ਜਿਹੜਾ ਕੰਟਰੋਲ ਹੈ ਹੋਰ ਸਟਰੋਂਗ ਕਰ ਲੈਂਦੇ ਆ। ਸੋ ਇਹ ਇਸ ਹਿਸਾਬ ਨਾਲ ਜਿਹੜਾ ਆਪਾਂ ਇਹਨਾਂ ਦੋਵਾਂ ਪਰਸਪੈਕਟਿਵਸ ਨੂੰ, ਐਲੈਕਸਾ ਯੂਰਚਕਸ ਦੀ ਹਾਈਪਰ ਨੋਰਮਲਾਈਜੇਸ਼ਨ ਅਤੇ ਦੂਜੇ ਪਾਸੇ ਹਿਊਮਨ ਦੀ ਜਿਹੜੀ ਬਾਇਓਲੋਜੀਕਲ ਹਿਸਟਰੀ ਹੈ, ਇਹਨਾਂ ਦੋਵਾਂ ਨੂੰ ਕਿਤੇ ਨਾ ਕਿਤੇ ਕੰਪੇਅਰ ਕਰਕੇ ਔਰ ਕਿਤੇ ਨਾ ਕਿਤੇ ਇਹਨਾਂ ਦੋਵਾਂ ਨੂੰ ਆਪਾਂ ਕੰਬਾਈਨ ਵੀ ਕਰ ਸਕਦੇ ਹਾਂ, ਸਮਝਣ ਲਈ ਕਿ ਕਿਵੇਂ ਇਹਨਾਂ ਚੀਜ਼ਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਡਾਇਰੈਕਟਲੀ ਜਾਂ ਇਨਡਾਇਰੈਕਟਲੀ। ਸੋਲਿਊਸ਼ਨ ਹਮੇਸ਼ਾ ਤੋਂ ਇੱਕ ਹੀ ਰਿਹਾ, ਬਿਕੋਜ਼ ਤਰੀਕਾ ਹਮੇਸ਼ਾ ਤੋਂ ਇੱਕ ਰਿਹਾ ਕੰਟਰੋਲ ਕਰਨ ਦਾ, ਦੈਟਸ ਡਿਵਾਈਡ ਐਂਡ ਰੂਲ, ਐਂਡ ਸੋਲਿਊਸ਼ਨ ਹੈਜ਼ ਆਲਵੇਜ਼ ਬੀਨ ਯੂਨਿਟੀ। ਇੱਕ ਐਵੇਂ ਦੀ ਸੁਸਾਇਟੀ ਜਿਹੜੀ ਸੈਲਫ ਸਸਟੇਨੇਬਲ ਹੋਏ, ਐਵੇਂ ਦੀ ਸੁਸਾਇਟੀ ਜਿੱਥੇ ਆਮ ਇਨਸਾਨ ਇੱਕ ਦੂਜੇ ਨਾਲ ਐਵੇਂ ਦੀਆਂ ਕਨਵਰਸੇਸ਼ਨਸ ਹਰ ਰੋਜ਼ ਘੱਟੋ ਘੱਟ ਨਹੀਂ ਅੱਧਾ ਘੰਟਾ ਜ਼ਰੂਰ ਕਰੇ, ਐਵੇਂ ਦੀਆਂ ਕਨਵਰਸੇਸ਼ਨਸ ਆਪਣੀਆਂ ਆਮ ਜ਼ਿੰਦਗੀਆਂ ਵਿੱਚ ਜਿਹੜਾ ਉਹ ਇਨਵੋਲਵ ਹੋ ਸਕਣ। ਐਂਡ ਆਪਣਾ ਜਿਹੜਾ ਬਿਲੀਫ ਸਿਸਟਮ ਦਾ ਸਪੈਕਟਰਮ ਹੈ ਉਹ ਇੰਨਾ ਕੁ ਵਾਈਡ ਰੱਖੋ ਕਿ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਓਪੀਨੀਅਨ ਸੁਣ ਸਕੋ ਅਤੇ ਆਪਣੇ ਓਪੀਨੀਅਨ ਰਿਜੈਕਟ ਹੁੰਦੇ ਵੇਖ ਕੇ ਵੀ ਆਪਣਾ ਕੰਪੋਜ਼ਰ ਜਿਹੜਾ ਉਹ ਮੇਨਟੇਨ ਕਰ ਸਕੋ, ਸੋ ਦੈਟ ਜਿਹੜੀ ਸੁਸਾਇਟੀ ਹੈ ਉਹ ਸਸਟੇਨੇਬਲ ਹੋ ਸਕੇ। ਐਂਡ ਜਦੋਂ ਇੱਕ ਸੁਸਾਇਟੀ ਸਸਟੇਨੇਬਲ ਹੋਏਗੀ, ਜਦੋਂ ਲੋਕ ਸੋਸ਼ਲੀ ਜਿਹੜੇ ਵੈਲ ਬੀਇੰਗ 'ਚ ਰਹਿਣਗੇ, ਦੈਨ ਜਿਹੜਾ ਆਪਣਾ ਮੈਂਟਲੀ, ਆਪਣੀ ਫਿਜ਼ੀਕਲੀ ਜਿੰਨੇ ਵੀ ਫੀਚਰਸ ਨੇ, ਜਿੰਨੇ ਵੀ ਕਰੈਕਟਰਿਸਟਿਕਸ ਨੇ, ਉਹ ਜਿਹੜੇ ਫਲਰਿਸ਼ ਕਰਦੇ ਨੇ। ਸੋ ਇਸ ਵੀਡੀਓ ਵਿੱਚ ਇੰਨਾ ਹੀ। ਤੁਹਾਡੇ ਕੀ ਥੋਟਸ ਨੇ, ਕੀ ਵਿਚਾਰ ਨੇ, ਕਮੈਂਟ ਡਾਊਨ ਜ਼ਰੂਰ ਕਰਿਓ ਅਤੇ ਐਵੇਂ ਦੀਆਂ ਹੋਰ ਵੀਡੀਓਜ਼ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਸਿਰਫ ਇਸ ਚੈਨਲ ਦਾ ਇੱਕੋ ਮੋਟਿਵ ਹੈ ਐਵੇਂ ਦੇ ਕੌਨਸ਼ੀਅਸ ਜਿਹੜੇ ਡਿਸੀਜ਼ਨ ਮੇਕਿੰਗ ਹੈ ਉਸ ਨੂੰ ਹੋਰ ਜ਼ਿਆਦਾ ਕਲੈਰੀਫਾਈ ਕਰਨ ਦੀ। ਕਿਸੇ ਵੀ ਤਰ੍ਹਾਂ ਦਾ ਓਪੀਨੀਅਨ ਜਿਹੜਾ ਉਹ ਪੁਸ਼ ਨਹੀਂ ਕੀਤਾ ਜਾ ਰਿਹਾ, ਇਹ ਮੇਰੇ ਪਰਸਨਲ ਥੋਟਸ ਨੇ। ਸੋ ਜੇ ਤੁਸੀਂ ਅਲਾਈਨ ਕਰਦੇ ਹੋ ਤਾਂ ਵੀ ਮੈਨੂੰ ਦੱਸੋ, ਜੇ ਤੁਸੀਂ ਨਹੀਂ ਕਰਦੇ ਜਾਂ ਹੋਰ ਕੋਈ ਬਿਲੀਫ ਰੱਖਦੇ ਹੋ, ਹੋਰ ਕੋਈ ਨਜ਼ਰੀਆ ਰੱਖਦੇ ਹੋ ਦੁਨੀਆ ਨੂੰ ਵੇਖਣ ਦਾ, ਤੇ ਉਹ ਵੀ ਜ਼ਰੂਰ ਸ਼ੇਅਰ ਕਰੋ।